मेरे वालों थानू सारा प्यार भरी सत श्री अकाल। पिछे मेरी पूरी टीम पूरी प्रैक्टिस पूरे जोर ठोर लगी हुई प्रैक्टिस करने वास्ते। इस साल असी जो रखे ना भी पूल सिस्टम रखा हुआ 16 टीम एक दिन खेलनगिया, 16 टीम दूजे दिन खेलनगिया, 16 टीम तीजे दिन खेलनगिया, तो लास्ट दिन साढ़े को 12 टीम रह जाएगी। उन्होंने 12 टीमों में अपने वाले कोशिश करा भी उस फाइनल का मैच का अपना लाइव लाइए, जो अपने 12 लास्ट दिन होगा साडा मंडे निकलता इस बारी मंडे। जो पहले 3 दिन होंगे वो एक होर किसी चैनल पर लाइव चलूगा सारा क्रिकेट टूरनामेंट का, वो भी मैं शेयर कर दूंगा अपने पेज पर शेयर हो जाऊंगा, तुम्हें वो पूरा लाइव सारा मैच इतने देख सकते कि सारा असं करा। पर इस साल असी सोचा भी जोड़ा असं टूरनामेंट करा पूरा नरोल करा वधिया करा, जो साड़ी टीम भी खेलूगी, जो साड़िया दो टीम खेल दें ए भी टीम भी खेल दें तो सिरे तक खेल के जाऊगी। आए नहीं भी कमेटी, मैं कई टूरनामेंट देखे भी कमेटी की टीम पहले ही फाइनल बैठी होंगी है, पर इस साल साड़ी कोई कमेटी की टीम फाइनल नहीं बैठूगी, पूरी खेल के जाऊगी, पूरी टाइया पैनगिया, जी जी टीम मैच होगा उन्होंने खेलना पैना, जे हार गई तो बाहर अपना बाहर बैठो, सानू को नहीं कि साढ़े जो हूँ वे सीनियर प्लेयर हूँ हट अपना संन्यास ले चुके क्रिकेट खेलने तो उन्होंने इस बारे यही फैसला किया भी थोड़ी जी कमेटी की टीम है पूरी खेल के जाए, पूरा टाइया सब के सामने पवे तो पूरी सिरे का खेल के जाए। पर हूँ मैं थोड़ा इतने अज का बस होर 2-3 दिन रह गए हैं, इतने पूरी रौनक लगने चारे पास इतने, तो हूँ मैं थोड़ा एक दो प्लेयर भी मिला पूरे जोर ठोर प्रैक्टिस कर लगे हुए मैं भी जे तुम इस बार खेल के जाओ, पर आए साड़ी टीम भी कोई माड़ी नहीं हैगी, असं भी इलाके साडा भी ना है तो अच्छ हूँ जी क्रिकेट की गेम है बहुत यह चेंज हो चुकी है भी हूँ 6-6 ओवर 8-8 ओवर मैच होंगे है तो उन्होंने ही प्लेयर बहुत ज़्यादा थक जाते हैं। पर इस साल असं कोशिश करते हैं प्लेयरों वास्ते ज़्यादा फैसिलिटियां रखे असं, पर इस साल असं 4 दिन लंगर भी लाना, जो प्लेयर दूर दुराडे आने वास्तव लंगर का भी असं सिस्टम करना नहीं, असं लास्ट दिन लंगर लाते होंगे कि लास्ट दिन कई बार काफ़ी टीमें लास्ट दिन आदि पर असं इस साल 16-16 टीम बुलावे, पर साढ़े को इस टाइम टीम भी तकरीबन मैं कल रात गल हो रही थी 35 टीम साढ़े को पहुँच चुकी हैं, तकरीबन साढ़े को 35 टीम तो हूँ तक टैलीफोन आ चुका, कुछ दिन एंट्री भी आ चुकी हैं तो पूरी असं 48 टीमें ही रखने, इस तो बाद कोई एंट्री नहीं करनी हैगी ना कोई रीएंट्री करनी किसी टीम की भी, ऐन पूरा निरपक्ष असं टूरनामेंट करावे, वधिया होवे टूरनामेंट पूरा इलाके च ना हो, उन्होंने टूरनामेंट कराया तो इस बार इस साल असं वधिया टूरनामेंट करावे अपने वाले करावे। चलो हूँ चलते हैं थोड़े जिहा प्लेयर आप मस्ती करते हैं जाके उन्होंने मिलते सूँ अपने प्लेयर में मिला पूरा जोर ठोर कर रहे प्रैक्टिस इस बार असं, हाँ तुम देख लो उही प्लेयर है आ सामने उही प्लेयर है, ये नहीं हटता है, देखो हाले भी गिट्टा फ्रैक्चर होया हाले भी प्रैक्टिस करी जाता है टीम ਦਾ ਮੋਤ ਵਾਰ ਹੁੰਦਾ ਇਹ ਹਾਂ ਮਨਦੀਪ ਚੱਲੀਆਂ ਔਰ ਡੈਸ਼ ਪਿੱਛੇ ਪਿੱਛੇ ਛੋਟਾ ਨਿਕਨੇਮ ਨਹੀਂ ਲੈਣਾ ਹੈਗਾ ਇਹਦਾ ਵਾਈਟ ਵਾਈਟ ਹਾਂ ਯਾਕ ਗੱਟਾ ਵਾਲ ਵਾਹ ਹੋ ਡੈਸ਼ ਡੈਸ਼ ਵਾਹ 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 ਡੈਸ਼ ਚਲੋ ਮੰਗਲ ਵਾਲੀ ਇੱਧਰ ਆ ਮੁੰਡਾ ਸਿੰਗਰ ਹੈ ਇੱਕ ਗਾਣਾ ਦਾ ਸੁਣਾ ਦੇ ਅੱਜ ਜੋ ਲੈਪਰੀ ਸਿੰਘ ਹੋ ਗਾਣਾ ਸੁਣਾ ਦੇ ਯਾਰ ਇੱਕ ਗਾਣਾ ਸੁਣਾ ਦੇ ਚੱਲ ਇੱਕ ਗਾਣਾ ਸੁਣਾ ਦੇ ਤੈਨੂੰ ਕੈਨੇਡਾ ਅਮਰੀਕਾ ਤੱਕ ਲੋਕਾਂ ਨੇ ਦੇਖਣਾ ਸੁਣਾ ਦੇ ਯਾਰ ਇੱਕ ਗਾਣਾ ਤੂੰ ਕਰ ਦੇ ਜੋ ਹਨੀ ਸਿੰਘ ਕਰ ਦੇ ਮਾਈ ਮੋਡ ਤੂੰ ਸੁਣਾ ਦੇ ਚੱਲ ਮਨਦੀਪ ਸਿੰਘ ਨਾ ਜਾਣੂ ਮੇਰੇ ਨਹੀਂ ਅਸੀਂ ਗਾ ਦੇ ਗਾਣੇ ਅਮਰੀ ਗਾ ਦੇ ਯਾਰ ਗਾਣਾ ਪੜਸੀ ਹੈ ਜਾਣੇ ਕਰ ਮੈਂ ਸੁਣਾ ਦੇ ਦੇਖੀ ਮੈਂ ਸੁਣੀ ਮਾਉ ਮਾਨ ਸਾਡੇ ਨੰਬਰ ਇੱਧਰ ਇੱਧਰ ਸਾਹਮਣੇ ਪੰਜਾਬ ਪੁਲਿਸ ਖੜੀ ਹੈ ਇਹ ਤੋਂ ਬਹੁਤ ਡਰ ਜ਼ਿਆਦਾ ਲੱਗਦਾ ਉਧਰ ਸਾਹਮਣੇ ਜਿਹੜਾ ਬੰਦਾ ਆ ਰਿਹਾ ਇਹ ਐਡੀਟਰ ਆ ਮੇਰੀ ਪੂਰੀ ਵੀਡੀਓ ਇਹ ਐਡਿਟ ਕਰਦਾ ਸਾਰਾ ਕੁਝ ਛੱਕਾ ਹਾਂ ਫਿਰ ਦੇਖਣਾ ਵੀ ਤਾਂ ਹੈਗਾ ਰਾਣੇ ਆ ਜਾ ਬੁੱਗੇ ਉਹ ਰਾਣੇ ਰਾਣੇ ਸਟਾਪ ਹੀ ਹੁੰਦੇ ਆ ਰਾਣੇ ਰਾਣੇ ਉਰੇ ਆ ਉਰੇ ਇੱਕ ਵਾਰ ਖੇਲੀ ਦੇਂ ਜਾ ਕੇ ਬਸ ਉਹਨੇ ਨਾਈਟ ਤੇ ਇੱਧਰ ਜੀ ਆ ਗਿਆ ਬੇਟੇ ਬੇਬੇ ਜੀ ਮੈਂ ਦੋ ਕੰਮ आ जिहड़ा सामने प्लेयर आ रहा ना तुसी देख रहे हो आ जिहड़ा प्लेयर आ रहा सामने तुसी देख रहे हो यह बहुत दूर तो खेलन आउंदा साडे पिंड राणा भाजी किहड़े पिंड तो आउंदे तुसी खेलन साडे पिंड मैं भैणी साहब तो जी भैणी साहब लुधियाणे कोल भैणी साहब तो उधर वैसे सही पिंड दस तेरा पिंड किहड़ा सही दस चौंता खुरद यह चौंते खुरद तो आउंदा प्लेयर ओ जिहड़ा सामने दा क्या तेरा भाई ओ राणे इधर आ जा तू इधर आ जा राणे राणे इधर आ जा इत्थे एक पैपर बैठ गया इधर ओ 945 वाले ना मणी दा ते 945 कहंदे पिंड च कोई इदां दा बंदा हुंदा जिहड़ा वधिया गल्लां सुणाउंदा जी ला के रखदा गल नहीं टुटण दा हासी मजाक ओ आह बंदा है ते ਤੁਹਾਡੇ ਦਾ ਮੈਂ ਇੱਥੇ ਡਰ ਲੱਗਦਾ ਸਾਹਮਣੇ ਨਾ ਬਾਲ ਸਾਡੇ ਕੋਲੋਂ ਆ ਸਕਦੀ ਅਸੀਂ ਤਾਂ ਡਰੇ ਹਾਂ ਨਹੀਂ ਅਸੀਂ ਡਰਦੇ ਨਹੀਂ ਹੈਗੇ
ਤੇ ਰਾਣੇ ਭਾਈ ਕੋਈ ਗੱਲ ਸੁਣਾ, ਕੋਈ ਵਧੀਆ ਜਿਹੀ ਗੱਲ ਸੁਣਾ ਜੋ ਦਰਸ਼ਕ ਹੱਸੀ ਆਵੇ, ਵਧੀਆ ਗੱਲ ਹੋਵੇ ਕੋਈ। ਸੱਚੀ ਸੁਣਾ, ਬੰਦਿਆਂ ਤੈਨੂੰ ਦੇਖ ਰਹੇ ਆ, ਕੈਨੇਡਾ ਅਮਰੀਕਾ 'ਚ ਤੈਨੂੰ ਦੇਖਿਆ ਜਾਣਾ। ਮੈਂ ਆਪਣੇ ਪਿੰਡ ਦੇ ਸਧਾਰਨ ਬੰਦੇ ਬਾਰੇ ਗੱਲ ਦੱਸਦਾ। ਹਾਂ ਹਾਂ ਹਾਂ, ਉਹ ਲੈਣ ਚਲੇ ਗਿਆ ਵਿਚਾਰਾ ਫੋਨ। ਅੱਛਾ, ਫੋਨ ਲੈਣ ਚਲੇ ਗਿਆ ਤੇਰੇ ਪਿੰਡ ਦਾ ਬੰਦਾ? ਹਾਂਜੀ। ਉਹ ਵਿਚਾਰਾ ਸਿੱਧਾ ਜਿਹਾ ਬੰਦਾ, ਉਹਨੇ ਫੋਨ ਲੈ ਲਿਆ ਜੀ ਵੀਵੋ ਦਾ। ਅੱਛਾ, ਵੀਵੋ ਦਾ ਫੋਨ ਲੈ ਲਿਆ। ਫੋਨ ਸਾਰਾ ਕੁਛ ਕੇਸ ਬਣ ਗਿਆ, ਜਦੋਂ ਇੰਸਟਾਲਮੈਂਟ ਵੀ ਹੋ ਗਈ। ਕਿੰਨੀ ਲੱਗੀ ਆ? ਕਿਸ਼ਤਾਂ ਪਰ ਲੈਣ ਦਾ ਫੋਨ? ਹਾਂ, ਕਿਸ਼ਤਾਂ ਪਰ। ਅੱਛਾ, ਕਿਸ਼ਤਾਂ ਪਰ ਫੋਨ ਲੈ ਲਿਆ ਤੇਰੇ ਪਿੰਡ ਦੇ ਬੰਦੇ ਨੇ, ਸਾਰਾ ਕੁਝ ਨੌਨ ਲਿਖਤ ਪੜ੍ਹਤ ਹੋ ਗਈ। ਹਾਂਜੀ, ਉਹਨੂੰ ਬੰਦੇ ਨੂੰ ਫੋਨ ਵਾਲੇ ਕਹਿੰਦੇ ਵੀ ਤੇਰੀ ਜਿਹੜੀ ਕਿਸ਼ਤ ਆ ਜੀ ਅਸੀਂ ਵੀ ਜਿਹੜੀ ਪਟਿਆਲੇ ਬੈਂਕ ਰਾਹੀਂ ਕਰਤੀ। ਅੱਛਾ, ਪਟਿਆਲੇ ਬੈਂਕ ਰਾਹੀਂ ਤੇਰੀ ਕਿਸ਼ਤ ਕਰਤੀ? ਉਹ ਉੱਪਰ ਦੇ ਬੰਦਾ ਵਿਚਾਰਾ ਕਹਿੰਦਾ ਮੈਂ ਤਾਂ ਨੀ ਫੋਨ ਲੈਣਾ। ਕਿਉਂ? ਉਹ ਡਰ ਗਿਆ ਵਿਚਾਰਾ। ਉਹ ਕਹਿੰਦੇ ਵੀ ਦੱਸੋ ਵੀ ਕਾਹਦੇ ਨੀ ਲੈਣੀ। ਕਹਿੰਦਾ ਪਹਿਲਾਂ ਤਾਂ ਵੀ ਫੋਨ ਨੀ ਲੈਣਾ ਹੈਗਾ। ਕਹਿੰਦਾ ਪਹਿਲਾਂ ਮੈਂ ਆਪਣੀ 300 ਰੁਪਏ ਦੇ ਦਿੱਤੀ ਕਾਹਦੇ ਵਾਸਤੇ? ਪਟਿਆਲੇ ਜਾਣ ਵਾਸਤੇ। ਅੱਛਾ, ਉਹਨੂੰ ਭੁਲੇਖਾ ਲੱਗ ਗਿਆ ਵੀ ਪਟਿਆਲੇ ਜਾ ਕੇ ਕਿਸ਼ਤਦਾਰ ਨੀ ਮੈਨੂੰ ਆਇਆ ਨਹੀਂ ਦੱਸਿਆ। ਕਹਿੰਦਾ ਮੈਂ ਪਟਿਆਲੇ ਜਾਊਂਗਾ, ਹਾਂ ਫਿਰ ਬੈਂਕ ਲੱਭੂੰਗਾ ਪਟਿਆਲੇ ਦਾ, ਹਾਂ ਉੱਥੇ ਜਾ ਕੇ ਕਿਸ਼ਤ ਜਮ੍ਹਾਂ ਕਰਾਊ। ਤੁਸੀਂ ਆਪੇ ਦੇਖ ਲਓ ਵੀ ਕਿੰਨੇ ਸਿੱਧੇ ਬੰਦੇ ਵਿਚਾਰੇ ਵਿਚਾਰੇ ਹੋ ਜਾਣਾ। ਕਹਿੰਦਾ ਵੀ ਨਹੀਂ ਪਤਾ ਵੀ ਰੋਪੜ ਹੈ ਵੀ ਬੈਂਕ ਦਾ ਨਾ ਹੋ। ਰੋਪੜ ਤੋਂ ਸਾਡਾ ਇੱਥੇ ਕਿੰਨਾ, 250 ਕਿਰਾਇਆ ਨਾ, 100-150 ਰੁਪਏ ਕਿਰਾਇਆ ਲੱਗੇ ਜਾਂਦਾ। ਉਹਨੂੰ ਐਂ ਡਰ ਪੈ ਗਿਆ ਵੀ ਕਿਤੇ ਸਾਡੇ ਨਾਲ ਫੇਰ ਸਾਨੂੰ ਉੱਧਰ ਹੀ ਸਾਨੂੰ ਆਇਆ ਹੋ ਜਾਣਾ, ਇੱਥੇ ਡਰ ਫੇਰ ਲਾ ਸਾਡੇ ਕੋਲ ਬਹੁਤ ਲਾਜ਼ਮੀ। ਅਤੇ ਆਹ ਰਾਣਾ ਬਾਈ ਆ, ਅੱਗੇ ਆਉਣ ਵਾਲੀ ਵੀਡੀਓ 'ਚ ਮੈਂ ਕੋਸ਼ਿਸ਼ ਕਰਾਂਗਾ ਇਹਨੂੰ ਵੀ ਲੈ ਕਰਾਂ, ਚੰਗਾ ਬੰਦਾ। ਹਾਂ ਭਾਅ ਜੀ, ਤੁਹਾਨੂੰ ਮਿਲ ਕੇ ਚੰਗਾ ਲੱਗਿਆ। ਮੈਨੂੰ ਚੰਗਾ ਲੱਗਿਆ। ਚੱਲ ਠੀਕ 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 ਚਲੋ ਯਾਰ ਭਾਈ। ਨਹੀਂ, ਮੈਂ ਤੁਹਾਨੂੰ ਦੱਸ ਚੁੱਕਿਆ ਵੀ ਜਿਹੜਾ ਪਿੰਡ 'ਚ ਹੁੰਦਾ ਨਾ ਵੀ ਹੁਣ ਤਾਂ ਕੈਮਰੇ ਅੱਗੇ ਗੱਲ ਕਰਨੀ ਬੜੀ ਔਖੀ ਹੋ ਜਾਂਦੀ ਹੈ, ਇੱਥੇ ਨਾ ਹੁਣ ਇਹਨਾਂ ਗਰੁੱਪ ਜਿਹਾ ਬਣ ਜਾਣਾ, ਇੱਥੇ ਇਹਨੇ ਗੱਲ ਨਹੀਂ ਟੁੱਟਣ ਦੇਣੀ, ਇੰਨੀਆਂ ਵਧੀਆ ਵਧੀਆ ਗੱਲਾਂ ਸੁਣਾਉਂਦਾ। ਉੱਧਰ ਬਿੱਲੂ ਜਾਂਦਾ, ਆਇਆ ਬਿੱਲੂ, ਅਤੇ ਇਹਨੇ ਗੱਲ ਨਹੀਂ ਟੁੱਟਣ, ਇੰਨੀਆਂ ਬਸ ਹਾਸੀ ਵਾਲੀਆਂ ਗੱਲਾਂ ਛੱਡੀਆਂ ਸੀ ਕਿ ਸਾਡੀਆਂ ਨੇ ਬੱਖੇ ਅੰਦਰ ਕਰਾ ਦੇ, ਇੰਨੀਆਂ ਵੀ ਇੱਕ ਆਵਾਜ਼ ਵਿੱਚ ਬੇਸ ਜਾਂ ਹੋਰ ਤਰ੍ਹਾਂ ਦੇ ਇਹਦੇ, ਇੱਕ ਤਾਂ ਜੀ ਆਵਾਜ਼ ਵਿੱਚ ਬਹੁਤ ਵਧੀਆ ਬੇਸ ਜਾ, ਬਹੁਤ ਤਾਂ ਗੱਲ ਐਂ ਟਕਾ ਟਕਾ ਕੇ ਜੀ ਕਰਦਾ ਨਾ ਛੱਡਦਾ, ਵੀ ਹਾਸਾ ਸਿੰਘ ਦੂਰ ਆ। ਮੈਂ ਕੋਸ਼ਿਸ਼ ਕਰਾਂਗੇ ਕਿਤੇ ਨਾ ਕਿਤੇ ਕਿਤੇ ਗੱਲਾਂ ਸੁਣਾਉਂਦਾ ਹੋਊਗਾ ਇਹ, ਵੀ ਕਿਤੇ ਦੂਰ ਤੇ ਜ਼ੂਮ ਕਰਕੇ ਗੱਲਾਂ ਸੁਣੀਆਂ ਜਾਣ, ਕਿ ਉਹ ਫਿਰ ਉਸ ਟਾਈਮ ਜੋ ਬੰਦੇ ਦਾ ਚਿਹਰਾ ਹੁੰਦਾ ਨਾ ਅਤੇ ਵਧੀਆ ਫੀਲ ਵਧੀਆ ਆਉਂਦਾ। ਹੁਣ ਸਾਡੇ ਗਰਾਊਂਡ ਦੇ ਵਿੱਚ ਭੀੜ, ਹੁਣ ਸਾਡੇ ਗਰਾਊਂਡ ਦੇ ਵਿੱਚ ਭੀੜ ਵੱਧਦੀ ਜਾਂਦੀ ਆ, ਪਲੇਅਰ ਆ ਰਹੇ ਨੇ ਮੋਟਰਸਾਈਕਲਾਂ ਪਰ, ਉਹ ਆ ਗਏ ਸਾਰੇ ਪਲੇਅਰ ਆ ਰਹੇ ਇੱਧਰ ਨੂੰ, ਸਾਰੇ ਬਹੁਤ ਦੂਰ ਦੂਰ ਤੋਂ ਪਲੇਅਰ ਵੀ ਆ ਰਹੇ ਆ, ਕਾਕਾ ਵੀ ਆ ਰਿਹਾ ਇੱਧਰ, ਪਲੇਅਰ ਸਾਡਾ ਆ ਚੁੱਕਿਆ ਇੱਧਰ, ਕਾਕਾ ਦਿਖਾਉਂਦਾ ਇੱਥੇ ਆ ਗਿਆ ਹੈ। ਅੱਜ ਸ਼ਾਮ ਨੂੰ ਇਹਦੇ ਨਾਲ ਜਾਣਾ। ਹਾਂਜੀ, ਆ ਕਾਕਾ ਜੀ ਆ ਚੁੱਕੇ ਨੇ, ਮੇਰੇ ਕੋਲ ਪਹੁੰਚ ਚੁੱਕੇ ਨੇ। ਹਾਂਜੀ ਕਾਕਾ ਜੀ, ਕਿੱਦਾਂ ਕੀ ਹਾਲ ਹੈ? ਕਿੱਥੋਂ ਆਏ ਤੁਸੀਂ? ਡਿਊਟੀ ਤੋਂ ਆਏ ਹਾਂ। ਬੰਦਾ ਮਿਹਨਤੀ ਬੰਦਾ ਹੈ ਵੀ, ਹੁਣ ਸਾਡੀ ਇਹ ਬੀ ਟੀਮ ਆ, ਸਾਡੀ ਬੀ ਟੀਮ ਦਾ ਕਪਤਾਨ ਆ ਇਹ, ਬੀ ਟੀਮ 'ਚ ਕਪਤਾਨ ਹੀ ਆਇਆ ਵੈਸੇ ਖੇਡਣ ਦਾ, ਮੈਂ ਬੀ ਟੀਮ 'ਚ ਮੈਂ ਵੀ ਖੇਡਣਾ, ਪਿੱਛੇ ਤਾਂ ਪਤਾ ਨਹੀਂ ਕਿਹੜੇ ਨੰਬਰ ਖੇਡਣਾ, ਉਪ ਕਪਤਾਨ ਲਾ ਲਾ ਜੋ ਮਰਜ਼ੀ ਲਾ ਲਾ, ਸਹੀ ਲਾ, ਖੇਲੂਗੇ ਤਾਂ ਹੈ ਆਪਾਂ ਆਪਣਾ ਕੀੜਾ ਜਿਹੜਾ ਕੱਢਣਾ ਹੀ ਕੱਢਣਾ। ਉਹ ਤਾਂ ਸਾਡੇ ਜਿਹੜੇ ਹੁਣ ਅਸੀਂ ਤਾਂ ਹੁਣ ਕੀ ਕਹਿੰਦੇ ਵੀ ਵੱਡੇ ਹੋ ਚੁੱਕੇ, ਛੋਟੇ ਛੋਟੇ ਜਿਹੜੇ ਖੇਲਣਗੇ ਇਹ ਟੀਮ, ਬੀ ਟੀਮ ਬਣਾਤੀ ਆ, ਅਸੀਂ ਵੀ ਖੇਲਾਂਗੇ ਅਤੇ ਅਸੀਂ ਟਾਈਮ ਪਾਸ ਕਰਨ ਆਉਂਦੇ ਹਾਂ ਇੱਥੇ। ਹੁਣ ਚੱਲ, ਹੁਣ ਨਿਆ ਇੱਥੇ ਸਾਥ ਤਾਂ ਦੇਣਾ ਹੀ ਪੈਂਦਾ, ਪਰ ਇਸ ਸਾਲ ਮੈਂ ਦੱਸਿਆ ਵੀ ਜਿਹੜਾ ਟੂਰਨਾਮੈਂਟ ਨਾ ਕਰਕੇ ਆਪਣਾ, ਮੈਂ ਗੱਲ ਹੋਈ ਸੀ ਪਹਿਲਾਂ ਵੀ, ਰਾਤ ਵੀ ਹੋਈ ਸੀ ਗੱਲ ਇਹ ਵੀ ਵਧੀਆ ਕਰਾਉਣਾ ਟੂਰਨਾਮੈਂਟ, ਇੱਦਾਂ ਦੀ ਵੀ ਕਮੇਟੀ ਦੀ ਟੀਮ ਪਹਿਲੀ ਫਾਈਨਲ 'ਚ ਬੈਠੀ ਹੋਵੇ। ਮਨਦੀਪ ਭਾਈ ਕਿਆ ਹਾਲ ਹੈ? ਮਨਦੀਪ ਭਾਈ ਕਿਆ ਹਾਲ ਹੈ? ਮਨਦੀਪ ਆ ਜਾ, ਕਿਆ ਹਾਲ ਹੈ ਬਾਈ? ਆ ਜਾ ਆ ਜਾ, ਗੱਲ ਤਾਂ ਸੁਣ। ਨਹੀਂ ਮੈਂ ਕਿਹਾ ਕਿਆ ਹਾਲ ਹੈ? ਇਹ ਕਾਕੇ ਕਿਆ ਮਤਲਬ ਆ ਵੀ ਇਹ ਜਿਹੜਾ ਬੰਦੇ ਨੂੰ ਉਦਾਹਰਣ ਦਿੱਤਾ ਜਾਵੇ ਕਿਸੇ ਨੂੰ ਵੀ? ਨਹੀਂ ਮੈਂ ਯਾਦ ਕਰਾ ਰਿਹਾ ਵੀ ਪੈਸੇ ਰਹਿ ਨਹੀਂ ਦੇ ਰਹੇ। ਓਏ ਮੈਨੂੰ ਵੀ, ਮੈਂ ਵੀ ਦੇ ਤਾ 500 ਰੁਪਇਆ ਮੈਨੂੰ ਵੀ, ਜਦ ਮੈਨੂੰ 500 ਰੁਪਏ ਫੜਾ ਦਿੱਤਾ ਮੈਨੂੰ, ਜਦੋਂ ਫੋਨ ਆ ਗਿਆ ਕਹਿੰਦਾ ਵੀ ਤੈਂ ਬੰਦੇ ਨੂੰ ਉਦਾਹਰਣ ਦੇਈ ਪੈਸੇ, ਮੈਂ ਹੁਣ ਤਾਂ ਮੈਂ ਦੇ ਤੇ, ਫਿਰ ਕਹਿੰਦਾ ਭੁੱਲ ਜਾ ਹੁਣ ਬਾਈ, ਤੂੰ ਵੀ ਭੁੱਲੇ ਜਾ, ਕਹਿਣ ਦਾ ਕੋਈ ਫਾਇਦਾ ਨਹੀਂ, ਮੈਂ ਤਾਂ ਭੁੱਲਿਆ ਹੋਇਆ 500 ਰੁਪਇਆ, ਹੁਣ ਤੂੰ ਵੀ ਭੁੱਲੇ ਜਾ। ਮੈਂ ਵੀ 500 ਰੁਪਏ ਦਿੱਤਾ ਹੋਇਆ, ਮੈਨੂੰ ਤਾਂ ਜਦੋਂ ਟੈਲੀਫੋਨ ਕਹਿੰਦਾ ਬਾਈ 500 ਰੁਪਏ ਦੇ ਤਾ, ਹੁਣ ਭੁੱਲ ਜਾ, ਹੁਣ ਤੈਨੂੰ ਮਿਲਣਾ ਨਹੀਂ ਹੈਗਾ, ਅਤੇ ਬਾਕੀ ਹੁਣ ਕਾਕੇ ਬਾਈ ਤੂੰ ਵੀ ਭੁੱਲ ਜਾ, ਹੁਣ ਤੁਹਾਨੂੰ ਵੀ ਨਹੀਂ ਮਿਲਣਾ ਹੈਗਾ। ਚਲੋ ਦਾਨ ਬੱਲੇ ਸਹੀ, ਤੋ ਮਿਲਦਾ ਹੁਣ ਸਾਡੀ ਟੀਮ ਇੱਧਰ ਪੂਰੇ ਚਾਰੇ ਪਾਸੇ, ਮੈਂ ਵੀ ਵਿੱਚ ਖੇਲ ਮੈਂ ਜਾ ਕੇ ਆਲੇ ਦੁਆਲੇ, ਮੇਰੀ ਵੀ ਕਿਤੇ ਕਿਤੇ ਫੀਲਡਿੰਗ ਹੋਣੀ ਆ, ਅਤੇ ਹੁਣ ਮੈਂ ਵੀ ਵਿੱਚ ਕਰਾਂ ਪ੍ਰੈਕਟਿਸ ਕਰਾਂ ਹੁਣ ਫਿਰ ਮੈਂ, ਬਾਕੀ ਬਾਅਦ 'ਚ ਵੀਡੀਓ ਕਲੋਜ਼ ਕਰਾਂਗਾ। ਅਤੇ ਮੈਂ ਬੈਟਿੰਗ 'ਤੇ ਚੱਲਿਆ, ਲਾ ਵੀ ਹੁਣ ਸਟ੍ਰੈਕ 'ਤੇ ਤਵੀਰ ਸਿੰਘ ਲਾ ਹੁਣ ਚੱਲੇ ਹੀ ਰਿਹਾ, ਪੌਸ਼ ਕਾਲਾ ਨੇ ਵਾਹ ਬਾਈ ਵਾਹ।
क्या शॉट है भाई। जसवीर सिंह जसवीर सिंह पहुंच चुके हैं स्ट्राइक पे। आ सामने देखो उल्टा बॉल है मारिया लेग नू तो पर गया ऑफ साइड नू है। ये कला जे है ला भाई माफती हो चुकी है। मैं आउट होके बाहर आ गया ते इधर भाई मोनी भाई मेरा पुराना प्लेयर है उन्होंने खेलना बंद करता। मोनी किदा भाई तेरा क्या हाल है? किदा मोनी भाई क्या हाल है तेरा? वधिया जी वधिया तुसी सुनाओ। टूर्नामेंट नु इत्थे है ना ए भाई दा बहुत बड़ा जागदान हुंदा टूर्नामेंट वास्ते स्पेशल छुट्टी करके आउंदे। जदों मैं दस चुका पिछली वीडियो दे विच वी साडे जिन्ने वी यार दोस्त है टूर्नामेंट करके 4-5 दिन दी छुट्टी करके इत्थे आ जांदे आ पूरा एंजॉय करदे आ पूरा खेलदे आ। तो मैं कोशिश करा भी 4 दिन का लाइव लाऊंगा थोड़ा दिखाऊंगा कोशिश करा भी लाइव लाऊंगा जो जो मैच होंगे लाइव दिखाने की कोशिश करूंगा अपने वाले। तो थोड़ा मेरी वीडियो किसा लगी कमेंट जरूर दस्यो मेरी वीडियो लाइक एंड शेयर जरूर करो। बहुत बहुत धन्यवाद जी थोड़ा मेरा वीडियो देखने वास्ते। मिलते हैं किसी अगली वीडियो।